प्यारे विद्यार्थियों, सत श्री अकाल। मैं तुहानू अज इस वीडियो विच नैशनल टैलेंट सर्च स्कीम बारे दसांगा भी ये स्कीम की है, केड़ी क्लास के विद्यार्थियों लिए हुंदी है। तो बच्चों, तुसी एक नाम सुने होना है NTSE। ये बच्चों एग्जामीनेशन हुंदा है, हर साल हुंदा है, नैशनल टैलेंट सर्च एग्जामीनेशन। यह भारत सरकार द्वारा लिया जाता है। यह 10वीं क्लास के विद्यार्थियों लिए होंगे है। जेकर बच्चे ये टेस्ट क्वालीफाई कर जाते हैं तो उन्होंने प्लस वन, प्लस टू, ग्रैजुएशन, पोस्ट ग्रैजुएशन, PhD तक स्कॉलरशिप मिलती है। बच्चों, आप इस वीडियो पूरी तरह तुहानू इहदे बारे जानकारी देवे, इस करके ये वीडियो तुसी पूरा ध्यान नाल देखना ता जो तुसी इसका फायदा लै सको। तो बच्चों, ये बारे आप पढ़ा भी यदा एलीजीबिलिटी क्राइटेरिया की है, भी किड़े बच्चे इस टैसट लिए एलीजीबल हैं, किस तरह यह टैसट अपलाई होंदा है, यदा एग्जाम पैटर्न की है, किस तरह यदा एग्जाम होंदा है, इसका सिलेबस की होंदा है, तो यदि स्कॉलरशिप किनू किनू और किन्ने विद्यार्थियों किन्नी किन्नी मिलती है। तो बच्चों, असी NTSE दे बारे डिटेल पढ़ने तो पहला असी एक यदा ओवरव्यू देखते हैं भी एग्जाम का ओवरव्यू किस तरह होंदा है, किवें एग्जाम होंदा है, फिर आपां इस बारे डिटेल विच सीखांगे। तो बच्चों, पहला आपां देखते हैं ओवरव्यू NTSE एन ओवरव्यू। तो बच्चों, इहदे विच की है भी टैस्ट का नेम की होंदा है, यानी कि जो एग्जामीनेशन होंदा है उसका नेम की है। नेम बच्चे तुहानूं दस दित्ता मैं की होंदा है, NTSE नैशनल टैलेंट सर्च एग्जामीनेशन ऑर्गेनाइजिंग बॉडी। बी ए टेस्ट कौन लेंदी है? तो बच्चे ये लेंदी है NCERT, नैशनल काउंसिल ऑफ एजुकेशनल रिसर्च एंड ट्रेनिंग। इस द्वारा टेस्ट ही लिया जाता है। टाइप ऑफ क्वेश्चन, ये क्वेश्चन जो प्रश्न है वह किस प्रकार के आते हैं? तो बच्चों की आते हैं MCQ, मल्टीपल चॉइस क्वेश्चन जो इस टेस्ट में आते हैं। अगे बच्चों आप देखते हैं नंबर ऑफ स्टेज, नंबर ऑफ सैक्शनस, किस तरह के टोटल नंबर कुल किन्ने होंगे हैं। तो बच्चों, नंबर ऑफ स्टेज यानी कि ये टैसट किन्ने बारी होंगे है? तो बच्चों, इस टैसट दियाँ दो स्टेज हैं। पहली स्टेज के स्टेट लैवल पर राज पद्धर से एक टैसट होंगे है, जो उस राज की SERT द्वारा लिया जाता है। जिस तरह साडा पंजाब राज है, पंजाब राज की जो SERT मोहाली में किसी दफ्तर है, उस द्वारा ये टैसट पहली स्टेज पर कंडक्ट करवाया जाता है। उस तो बाद जो बच्चे ये टैसट स्टेज वन वाला क्वालीफाई कर जाते हैं, उस तो बाद स्टेज दो दा एक नैशनल लैवल पर टैसट होंदा है, जिसनू NCERT यानी कि NCERT दिल्ली द्वारा कंडक्ट करवाया जाता है। नंबर ऑफ सैक्शन ऑफ ईच स्टेज, हरेक स्टेज पर किन्ने सैक्शन मतलब पेपर होंदा है, उस पेपर के किन्ने सैक्शन होंदे, किन्ने भागा जांदा है। तो बच्चों, दोनों स्टेज पर, चाहे वह स्टेज वन है, चाहे वह स्टेज टी है, साढ़े को स्टेज टू है, तो वो दो भाग वो दो सैक्शन टैसट के होंगे हैं। एक होंगे है मैट मैंटल एबिलिटी टैसट, दूसरा होंगे है स्कॉलास्टिक एप्टीट्यूड टैसट सैट, जिसनों अस एक मैट कहने हाँ, एक सैट कहने हाँ। बच्चों, आप इन्होंने बारे डिटेल में पढ़ा। उस तो बाद नंबर ऑफ क्वेश्चन ईच स्टेज, हरेक स्टेज पर कुल किन्ने क्वेश्चन आते हैं? तो बच्चों, ये टैसट के कुल 200 क्वेश्चन होंगे हैं, जो 100 प्रश्न वह मैट के होंगे हैं, तो 100 जो प्रश्न वह सैट के होंगे हैं, यानी कि 100 प्रश्न मैट के, 100 प्रश्न सैट के, यानी कि असी पढ़िया भी ये दो भाग होंगे, एक मैट वाला एक सैट वाला, तो हरेक भाग के 100-100 प्रश्न इस टैसट में होंगे हैं। बच्चों, आप अगे इस पर देखते हाँ भी ये टोटल मार्क किन्ने बनते हैं, इहदा टाइम किन्ना हुंदा है, इहदे विच कोई गलत प्रश्न करे तो पेनल्टी लगती है जां नहीं लगती। तां बच्चों, जो टोटल मार्क्स हुंदे आ हरेक स्टेज दे, उह 200 हुंदे आ, 100 मैट दे, जो मैट टैसट हुंदा है 100 अंक उहदा हुंदा है बच्चों, ते 100 अंक जो सैट टैसट हुंदा है उहदा, यानी कि कुल 200 अंक दा पेपर हुंदा है। एग्जामीनेशन ड्यूरेशन, समा किन्ने घंटे हुंदा है? 2 घंटे। तां बच्चों, 2 घंटे तुहानूं मैट वास्ते मिलदे हन, 2 घंटे सैट वास्ते,
ਜਾਣੀ ਕਿ 2-2 ਘੰਟਿਆਂ ਬਾਅਦ ਦੋ ਪੇਪਰ ਹੁੰਦੇ ਹਨ ਜੋ ਇੱਕੋ ਹੀ ਦਿਨ ਹੁੰਦੇ ਹਨ, ਤਾਂ ਜਾਣੀ ਕਿ ਕੁੱਲ 4 ਘੰਟੇ ਇਸ ਟੈਸਟ ਦੇ ਹੁੰਦੇ ਹਨ, ਕਿਉਂਕਿ 2 ਘੰਟੇ ਮੈਟ ਵਾਸਤੇ ਤੇ 2 ਘੰਟੇ ਸੈਟ ਵਾਸਤੇ ਹੁੰਦੇ ਹਨ। ਪੈਨਲਟੀ ਫਾਰ ਰੋਂਗਸ, ਜੇਕਰ ਤੁਸੀਂ ਕੋਈ ਆਂਸਰ ਗਲਤ ਕਰ ਦਿੰਦੇ ਹੋ ਕਿ ਉਸ ਤੇ ਤੁਹਾਡੇ ਨੰਬਰ ਘਟਦੇ ਹਨ, ਨੋ ਨੈਗੇਟਿਵ ਮਾਰਕਿੰਗ। ਜੇ ਤੁਸੀਂ ਪ੍ਰਸ਼ਨ ਵੀ ਕਰ ਦਿੱਤਾ ਹੈ ਜਾਂ ਕੋਈ ਪ੍ਰਸ਼ਨ ਛੱਡ ਦਿੱਤਾ ਹੈ ਤਾਂ ਤੁਹਾਨੂੰ ਉਹਦੀ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ। ਜਿੰਨੇ ਤੁਹਾਡੇ ਸਵਾਲ ਸਹੀ ਹਨ ਉਨੇ ਤੁਹਾਡੇ ਅੰਕ ਹੋਣਗੇ। ਤਾਂ ਬੱਚੋ, ਕਿਉਂਕਿ ਸਾਡੇ ਕੋਲੇ 100 ਪ੍ਰਸ਼ਨ ਹਨ ਮੈਟ ਦੇ ਵਿੱਚ, 100 ਸੈਟ ਦੇ ਹਨ, ਤਾਂ ਹਰੇਕ ਪ੍ਰਸ਼ਨ ਦੇ ਕਿੰਨੇ ਅੰਕ ਹੋਏ? ਇੱਕ ਅੰਕ, ਯਾਨੀ ਕਿ ਹਰੇਕ ਪ੍ਰਸ਼ਨ ਦਾ ਇੱਕ ਅੰਕ ਹੁੰਦਾ ਹੈ। ਤਾਂ ਇਸ ਕਰਕੇ ਕੁੱਲ ਸਾਡੇ ਕੋਲੇ 200 ਜਿਹੜੇ ਮਾਰਕਸ ਆ ਇਸ ਟੈਸਟ ਦੇ ਬਣ ਜਾਂਦੇ ਹਨ। ਹੁਣ ਆਪਾਂ ਦੇਖਦੇ ਹਾਂ ਵਿੱਚ ਲੈਂਗੁਏਜ ਵੀ ਕਿਹੜੀਆਂ ਭਾਸ਼ਾਵਾਂ ਵਿੱਚ ਇਹ ਟੈਸਟ ਹੁੰਦਾ ਹੈ। ਤਾਂ ਬੱਚੇ, ਜੋ ਪਹਿਲੀ ਸਟੇਜ ਦਾ ਟੈਸਟ ਹੁੰਦਾ ਹੈ, ਤਾਂ ਆਪਾਂ ਸਿੱਖਿਆ ਹੈ ਵੀ ਜੋ ਪਹਿਲੀ ਸਟੇਜ ਦਾ ਟੈਸਟ ਹੁੰਦਾ ਹੈ ਉਹ ਸੰਬੰਧਿਤ ਸਟੇਟ ਦੁਆਰਾ ਡਿਸਾਈਡ ਕੀਤਾ ਜਾਂਦਾ ਵੀ ਉਹਦਾ ਮੀਡੀਅਮ ਕੀ ਹੋਵੇਗਾ। ਮੀਡੀਅਮ ਵਿਲ ਬੀ ਡਿਸਾਈਡਡ ਬਾਈ ਰਿਸਪੈਕਟਿਵ ਸਟੇਟ ਜਾਂ ਯੂਨੀਅਨ ਟੈਰੀਟਰੀਜ਼। ਬੱਚੋ, ਜਿਸ ਤਰ੍ਹਾਂ ਸਾਡਾ ਸਟੇਟ ਕੀ ਹੈ? ਪੰਜਾਬ ਹੈ। ਤਾਂ ਇਹਦੇ ਵਿੱਚ ਜੋ ਪਹਿਲੀ ਸਟੇਜ ਦਾ ਟੈਸਟ ਹੁੰਦਾ ਹੈ ਤਾਂ ਉਹਦਾ ਜਿਹੜਾ ਮੀਡੀਅਮ ਆ ਉਹ ਪੰਜਾਬੀ ਹੁੰਦਾ ਹੈ, ਪੰਜਾਬੀ ਦੇ ਨਾਲ ਇੰਗਲਿਸ਼ ਵੀ ਹੁੰਦਾ ਹੈ, ਯਾਨੀ ਕਿ ਪੰਜਾਬੀ ਦੂਸਰਾ ਇੰਗਲਿਸ਼, ਯਾਨੀ ਕਿ ਜੋ ਪੇਪਰ ਆ ਤੁਹਾਨੂੰ ਉਹ ਪੰਜਾਬੀ ਤੇ ਇੰਗਲਿਸ਼ ਮੀਡੀਅਮ ਵਿੱਚ ਪਹਿਲੀ ਸਟੇਜ ਦੇ ਵਿੱਚ ਮੁਹੱਈਆ ਹੁੰਦਾ ਹੈ, ਯਾਨੀ ਕਿ ਦੋਨੇ ਭਾਸ਼ਾਵਾਂ ਦੇ ਵਿੱਚ ਹੁੰਦਾ ਹੈ। ਉਸ ਤੋਂ ਬਾਅਦ ਜੋ ਦੂਜੀ ਸਟੇਜ ਤੇ ਇਹ ਟੈਸਟ ਹੁੰਦਾ ਹੈ ਉਹਦਾ ਮੀਡੀਅਮ ਕੀ ਹੁੰਦਾ ਹੈ? ਤਾਂ ਕੁਝ ਭਾਸ਼ਾਵਾਂ ਸਾਡੇ ਵੱਖ-ਵੱਖ ਰਾਜਾਂ ਦੀਆਂ ਹਨ, ਉਹਨਾਂ ਵਿੱਚ ਹੁੰਦਾ ਹੈ। ਜਿਸ ਤਰ੍ਹਾਂ ਸਾਡਾ ਜੇ ਪੰਜਾਬ ਸਟੇਟ ਹੈ ਤਾਂ ਜੋ ਸਟੇਜ 2 ਤੇ ਟੈਸਟ ਹੁੰਦਾ ਹੈ ਉਹਦਾ ਮੀਡੀਅਮ ਵੀ ਪੰਜਾਬੀ ਹੁੰਦਾ ਹੈ, ਨਾਲੇ ਪੰਜਾਬੀ ਹੁੰਦਾ ਹੈ ਤੇ ਉਹਦਾ ਹਿੰਦੀ ਵੀ ਹੁੰਦਾ ਹੈ ਤੇ ਇੰਗਲਿਸ਼ ਵੀ ਹੁੰਦਾ ਹੈ। ਯਾਨੀ ਕਿ ਤੁਸੀਂ ਭਾਵੇਂ ਸਟੇਜ 1 ਦਾ ਟੈਸਟ ਕਰ ਰਹੇ ਹੋ ਭਾਵੇਂ ਸਟੇਜ 2 ਦਾ ਟੈਸਟ ਕਰਨਾ ਹੈ, ਤਾਂ ਦੋਨਾਂ ਵਾਸਤੇ ਤੁਹਾਡਾ ਮੀਡੀਅਮ ਪੰਜਾਬੀ ਅਤੇ ਇੰਗਲਿਸ਼ ਤੇ ਹਿੰਦੀ ਵੀ ਹੋਵੇਗਾ। ਇਸ ਕਰਕੇ ਤੁਹਾਨੂੰ ਮੀਡੀਅਮ ਦੀ ਕੋਈ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਹਾਨੂੰ ਇੰਗਲਿਸ਼ ਨਹੀਂ, ਤੁਹਾਡਾ ਮੀਡੀਅਮ ਇੰਗਲਿਸ਼ ਨਹੀਂ ਹੈ, ਤਾਂ ਤੁਸੀਂ ਪੰਜਾਬੀ ਮੀਡੀਅਮ ਦੇ ਵਿੱਚ ਵੀ ਇਹ ਪੇਪਰ ਕਰ ਸਕਦੇ ਹੋ, ਚਾਹੇ ਉਹ ਪੇਪਰ ਸਟੇਜ 1 ਦਾ ਹੈ ਚਾਹੇ ਉਹ ਪੇਪਰ ਸਟੇਜ 2 ਦਾ ਹੈ। ਹੁਣ ਬੱਚੋ, ਆਪਾਂ ਅੱਗੇ ਦੇਣੇ ਆ ਵੀ ਇਹਦੇ ਵਾਸਤੇ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ, ਵੀ ਕਿਹੜੇ ਬੱਚੇ ਇਹਦੇ ਪੇਪਰ ਦੇ ਸਕਦੇ ਹਨ। ਤਾਂ ਇਹਦੇ ਵਾਸਤੇ ਬੱਚੋ, ਇੱਕ NTS ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹਰ ਸਾਲ। ਤਾਂ ਉਹਦਾ ਕੀ ਐਲੀਜੀਬਿਲਟੀ ਕ੍ਰਾਈਟੇਰੀਆ? ਵੀ ਜੋ ਬੱਚੇ 10ਵੀਂ ਕਲਾਸ ਵਿੱਚ ਪੜ੍ਹ ਰਹੇ ਹਨ ਸਿਰਫ ਉਹ ਬੱਚੇ ਹੀ ਇਹ ਟੈਸਟ ਦੇ ਸਕਦੇ ਹਨ। ਐਨੀ ਰਿਕੋਗਨਾਈਜ਼ਡ ਸਕੂਲ, ਚਾਹੇ ਉਹ ਸਕੂਲ ਗਵਰਨਮੈਂਟ ਹੈ ਚਾਹੇ ਉਹ ਸਕੂਲ ਪ੍ਰਾਈਵੇਟ ਹੈ, ਯਾਨੀ ਕਿ ਰਿਕੋਗਨਾਈਜ਼ਡ ਹੈ ਕਿਸੇ ਬੋਰਡ ਦੇ ਅੰਡਰ ਹੈ। ਬੱਚਾ ਚਾਹੇ ਓਪਨ ਹੈ, ਓਪਨ ਜਾਂ ਡਿਸਟੈਂਸ ਹੈ, ਵੀ ਜੋ ਬੱਚੇ ਓਪਨ ਨਾਲ 10ਵੀਂ ਕਰ ਰਹੇ ਹਨ ਉਹ ਬੱਚੇ ਵੀ ਇਸ ਟੈਸਟ ਵਾਸਤੇ ਐਲੀਜੀਬਲ ਹੁੰਦੇ ਹਨ, ਜੋ ਪਹਿਲੇ ਸਟੇਜ ਦਾ ਟੈਸਟ ਹੁੰਦਾ ਹੈ। ਅਸੀਂ ਬੱਚੇ ਕਹੋਗੇ ਪੰਜਾਬ ਸਟੇਟ ਆ, ਜੇ ਅਸੀਂ ਪੰਜਾਬ ਸਟੇਟ ਬਾਰੇ ਗੱਲ ਕਰੀਏ ਤਾਂ ਇਹਦੇ ਵਾਸਤੇ ਜੋ ਬੱਚੇ SC ਜਾਂ ST ਜਾਂ ਫਿਜੀਕਲ ਚੈਲੇਂਜਡ ਹਨ ਉਹਨਾਂ ਵਾਸਤੇ ਘੱਟੋ ਘੱਟ 55% ਹੋਣੇ ਚਾਹੀਦੇ ਹਨ। ਕਿਹੜੀ ਕਲਾਸ ਵਿੱਚੋਂ? 9ਵੀਂ ਕਲਾਸ ਵਿੱਚੋਂ। ਜੋ ਤੁਹਾਡਾ 9ਵੀਂ ਕਲਾਸ ਦਾ ਟੈਸਟ ਪੇਪਰ ਹੁੰਦੇ ਹਨ ਉਹਦਾ ਜੋ ਰਿਜ਼ਲਟ ਆਉਂਦਾ ਹੈ ਉਹਦੇ ਵਿੱਚ ਤੁਹਾਡੇ ਐਗਰੀਗੇਟ 55% 55% ਨੰਬਰ ਹੋਣੇ ਚਾਹੀਦੇ ਹਨ। ਜੋ ਬੱਚੇ ਜਨਰਲ ਕੈਟਾਗਰੀ ਨਾਲ ਹਨ ਜਾਂ OBC ਹਨ ਉਹਨਾਂ ਦੇ ਘੱਟੋ ਘੱਟ 70% ਨੰਬਰ 9ਵੀਂ ਕਲਾਸ ਦੇ ਵਿੱਚੋਂ ਹੋਣੇ ਚਾਹੀਦੇ ਹਨ। ਠੀਕ ਹੈ ਬੱਚੋ, ਵੀ ਜੋ ਤੁਹਾਡੇ 9ਵੀਂ ਕਲਾਸ ਦੇ ਪੇਪਰ ਹੁੰਦੇ ਹਨ ਉਹਦਾ ਜੋ ਫਾਈਨਲ ਰਿਜ਼ਲਟ ਆਉਂਦਾ ਹੈ ਉਹਦੇ ਵਿੱਚੋਂ SC ST ਜਾਂ ਫਿਜੀਕਲ ਚੈਲੰਜਡ ਬੱਚੇ ਹੈਗੇ ਉਹਨਾਂ ਦੇ 55%, 55%, ਅਤੇ ਜੋ ਬੱਚੇ ਜਨਰਲ ਕੈਟਾਗਰੀ ਜਾਂ OBC ਕੈਟਾਗਰੀ ਨਾਲ ਸੰਬੰਧ ਹਨ ਉਹਨਾਂ ਦੇ 70% 9ਵੀਂ ਕਲਾਸ ਵਿੱਚੋਂ ਅੰਕ ਹੋਣੇ ਚਾਹੀਦੇ ਹਨ, ਤਾਂ ਉਹ ਬੱਚੇ ਹੀ ਇਹ ਟੈਸਟ ਦੇ ਸਕਦੇ ਹਨ। ਉਸ ਤੋਂ ਬਾਅਦ ਬੱਚੋ, ਸਿਲੈਕਟਡ ਸਟੂਡੈਂਟ, ਜੋ ਜਿਹੜੇ ਬੱਚਿਆਂ ਨੇ ਪਹਿਲੀ ਸਟੇਜ ਵਾਸਤੇ ਬੱਚੇ ਸਿਲੈਕਟ ਹੋ ਗਏ ਉਹ ਟੈਸਟ ਉਹਨਾਂ ਨੇ ਕਲੀਅਰ ਕਰ ਲਿਆ, ਜੋ ਸਿਲੈਕਟਡ ਸਟੂਡੈਂਟ ਹੋਣਗੇ ਪਹਿਲੀ ਸਟੇਜ ਦੇ ਵਿੱਚੋਂ, ਠੀਕ ਹੈ, ਉਹ ਜੋ ਤੁਹਾਡਾ ਐਲੀਜੀਬਲ ਹੋਊਗਾ ਉਹ ਸਟੇਜ 2 ਵਾਸਤੇ, ਤਾਂ ਸਟੇਜ 1 ਦਾ ਟੈਸਟ ਬੱਚਿਆਂ ਵਾਸਤੇ ਦੇਣਾ ਜ਼ਰੂਰੀ ਹੈ। ਜੇਕਰ ਬੱਚੇ ਨੇ ਟੈਸਟ 1 ਦਾ ਸਟੇਜ 1 ਦਾ ਪੇਪਰ ਨਹੀਂ ਦਿੱਤਾ ਤਾਂ ਉਹ ਸਟੇਜ 2 ਵਾਸਤੇ ਐਲੀਜੀਬਲ ਨਹੀਂ ਹੈ। ਤਾਂ ਸਭ ਤੋਂ ਪਹਿਲਾਂ ਸਟੇਜ 1 ਦਾ ਟੈਸਟ ਕਲੀਅਰ ਕਰਨਾ ਪਵੇਗਾ, ਉਸ ਤੋਂ ਬਾਅਦ ਅਸੀਂ ਸਟੇਜ 2 ਵਾਸਤੇ ਅਪਲਾਈ ਕਰ ਸਕਦੇ ਹਾਂ। ਹੁਣ ਬੱਚੋ, ਆਪਾਂ ਅੱਗੇ ਦੇਖਦੇ ਹਾਂ ਇਹਦੇ ਵਿੱਚ ਹੋਰ ਕਿਹੜੇ ਕਿਹੜੇ ਬੱਚੇ ਟੈਸਟ ਦੇ ਸਕਦੇ ਹਨ। ਬੱਚੋ, ਜੇਕਰ ਸਾਡਾ ਜਿਹੜੀ ਪਹਿਲੀ ਗੱਲ ਦੇ ਵਾਸਤੇ ਕੀ ਹੈ ਵੀ ਸਾਡੀ ਜੋ ਨੈਸ਼ਨੈਲਿਟੀ ਹੈ ਉਹ ਇੰਡੀਅਨ ਹੋਣੀ ਚਾਹੀਦੀ ਹੈ, ਠੀਕ
ਠੀਕ ਹੈ ਬੱਚਿਓ, ਸਿਰਫ ਇੰਡੀਅਨ ਬੱਚੇ ਹੀ ਇਹ ਟੈਸਟ ਜਿਹੜਾ ਹੈਗਾ ਉਹ ਦੇ ਸਕਦੇ ਹਨ। ਬੱਚੇ ਭਾਵੇਂ ਸਾਡੇ ਇੰਡੀਅਨ ਹੋਣ ਲੇਕਿਨ ਲੇਕਿਨ ਬਾਹਰਲੇ ਦੇਸ਼ 'ਚ ਪੜ੍ਹਦੇ ਹਨ, ਠੀਕ ਹੈ, ਲੇਕਿਨ ਉਹਨਾਂ ਦੀ ਸਿਟੀਜ਼ਨਸ਼ਿਪ ਕੀ ਹੈ, ਭਾਰਤੀ ਹੈ, ਤਾਂ ਉਹ ਬੱਚੇ ਵੀ ਇਸ ਪੇਪਰ ਵਾਸਤੇ ਐਲੀਜੀਬਲ ਹਨ, ਲੇਕਿਨ ਉਹਨਾਂ ਨੂੰ ਸਟੇਜ 1 ਦੇ ਪੇਪਰ ਤੋਂ ਛੁੱਟ ਹੁੰਦੀ ਹੈ, ਉਹ ਸਿੱਧੇ ਸਟੇਜ 2 ਵਿੱਚ ਆਪਣਾ ਜਿਹੜਾ ਫਾਰਮ ਆ ਉਹ ਭਰ ਕੇ ਪੇਪਰ ਦੇ ਸਕਦੇ ਹਨ। ਇਹ ਸਿਰਫ ਬੱਚੇ ਅਬਾਰਡ, ਯਾਨੀ ਕਿ ਜਿਹੜੇ ਬੱਚੇ ਬਾਹਰ ਪੜ੍ਹਦੇ ਹਨ, ਫੋਰਨ ਕੰਟਰੀ 'ਚ ਪੜ੍ਹਦੇ ਹਨ 10ਵੀਂ ਕਲਾਸ ਦੇ ਵਿੱਚ, ਸਿਰਫ ਉਹਨਾਂ ਬੱਚਿਆਂ ਵਾਸਤੇ ਛੋਟ ਹੁੰਦੀ ਹੈ ਵੀ ਉਹ ਸਿੱਧੇ ਡਾਇਰੈਕਟਲੀ ਸਟੇਜ 2 ਦਾ ਪੇਪਰ ਦੇ ਸਕਦੇ ਹਨ, ਤੇ ਉਹਨਾਂ ਦੇ ਜੋ ਨੰਬਰ ਆ ਉਹ 60% ਲਿਜੀ ਹੋਣੇ ਚਾਹੀਦੇ ਹਨ। ਤਾਂ ਉਹਨਾਂ ਵਾਸਤੇ ਜੋ 60% ਮਾਰਕਸ ਆ ਬੱਚਿਓ ਉਹ ਲਿਜੀਬਿਲਟੀ ਹੁੰਦੀ ਹੈ। ਹੁਣ ਬੱਚਿਓ ਅਸੀਂ ਦੇਖਦੇ ਹਾਂ ਇਹਦਾ ਪੈਟਰਨ ਕਿਸ ਤਰ੍ਹਾਂ ਹੁੰਦਾ ਹੈ, ਸਾਨੂੰ ਇਹਦਾ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਬੱਚੇ ਪੇਪਰ ਦੇ ਸਕਦੇ ਹਨ। ਹੁਣ ਆਪਾਂ ਦੇਖਦੇ ਹਾਂ ਇਹਦਾ ਪੈਟਰਨ ਕੀ ਹੁੰਦਾ ਹੈ ਬੱਚਿਓ। ਪੈਟਰਨ ਦੇ ਵਿੱਚ ਕੀ ਹੈ, ਸਟੇਜ 1 ਤੇ ਸਟੇਜ 2 ਵਾਸਤੇ, ਚਾਹੇ ਸਟੇਜ 1 ਹੈ ਚਾਹੇ ਸਟੇਜ 2 ਹੈ, ਦੋਨਾਂ ਦੇ ਪੇਪਰ ਦਾ ਪੈਟਰਨ ਬਿਲਕੁਲ ਸੇਮ ਹੁੰਦਾ ਹੈ, ਦੋ ਸਟੇਜ ਤੇ ਹੁੰਦਾ ਹੈ। ਪਹਿਲਾ ਪੇਪਰ ਸਾਡਾ ਜੋ ਪਹਿਲੀ 1 ਹੈ ਦੇਖੋ ਉਹ ਮੈਂਟਲ ਅਬਿਲਿਟੀ ਦਾ ਹੁੰਦਾ ਹੈ, ਜਿਸ ਨੂੰ ਅਸੀਂ ਮੈਟ ਬੋਲਦੇ ਹਾਂ, ਠੀਕ ਹੈ। ਉਸ ਐਪਟੀਟਿਊਡ ਟੈਸਟ ਹੁੰਦਾ ਹੈ ਬੱਚਿਓ, ਤਾਂ ਇਹਦੇ ਜਿਹੜੇ ਨੰਬਰ ਆਫ ਕੁਐਸਚਨ ਕਿੰਨੇ ਹੁੰਦੇ ਹੈਗੇ, 100 ਹੁੰਦੇ ਆ, ਯਾਨੀ ਕਿ 100 ਕੁਐਸਚਨ ਦਾ ਐਪਟੀਟਿਊਡ ਟੈਸਟ ਹੁੰਦਾ ਹੈ, ਤੇ ਉਸਦੇ ਜਿਹੜੇ ਮਾਰਕਸ ਆ ਉਹ ਵੀ ਬੱਚਿਓ 100 ਬਣਦੇ ਹਨ, ਤਾਂ ਹਰੇਕ ਪ੍ਰਸ਼ਨ 1 ਅੰਕ ਦਾ ਹੁੰਦਾ ਹੈ। ਉਸ ਤੋਂ ਬਾਅਦ ਜੋ ਪੇਪਰ 2 ਹੁੰਦਾ ਹੈ ਉਹ ਸਕੋਲਾਸਟਿਕ ਐਪਟੀਟਿਊਡ ਟੈਸਟ ਹੁੰਦਾ ਹੈ, ਜਿਸ ਨੂੰ ਸੈਟ ਕਹਿੰਦੇ ਆ ਬੱਚਿਓ। ਉਹਦੇ ਵਿੱਚ ਉਹ 3 ਵਿਸ਼ਿਆਂ ਦਾ ਹੁੰਦਾ ਹੈ ਦੇਖੋ, ਸਾਇੰਸ ਦਾ, ਸੋਸ਼ਲ ਸਾਇੰਸ ਜਿਹਨੂੰ ਆਪਾਂ ਸੋਸ਼ਲ ਸਟੱਡੀ ਵੀ ਕਹਿ ਦਿੰਦੇ ਹਾਂ, ਅਤੇ ਮੈਥਮੈਟਿਕਸ। ਜਾਂ ਕਿ ਜੋ ਸੈਟ ਪੇਪਰ ਹੁੰਦਾ ਹੈ ਉਹ 3 ਵਿਸ਼ਿਆਂ ਦਾ ਹੁੰਦਾ ਹੈ, ਇੱਕ ਤਾਂ ਸਾਡੀ ਸਾਇੰਸ ਬੱਚਿਓ ਆ ਗਈ, ਦੂਸਰਾ ਸੋਸ਼ਲ ਸਾਇੰਸ ਆ ਗਈ, ਤੀਸਰਾ ਮੈਥਮੈਟਿਕਸ ਗਣਿਤ। ਯਾਨੀ ਕਿ ਇਹ 3 ਵਿਸ਼ੇ ਉਹਦੇ ਵਿੱਚ ਆਉਂਦੇ ਹਨ, ਤਾਂ ਉਸਦੇ ਵੀ 100 ਅੰਕ ਹੁੰਦੇ ਹਨ। ਉਹਦੇ ਵਿੱਚ ਸਾਇੰਸ ਦੇ 40 ਪ੍ਰਸ਼ਨ ਆਉਂਦੇ ਹਨ, ਸੋਸ਼ਲ ਸਾਇੰਸ ਸਮਾਜ ਸਿੱਖਿਆ ਉਸਦੇ 40 ਪ੍ਰਸ਼ਨ ਆਉਂਦੇ ਹਨ, ਮੈਥ ਦੇ 20 ਪ੍ਰਸ਼ਨ ਆਉਂਦੇ ਹਨ। ਬੱਚਿਓ ਇਸ ਤਰ੍ਹਾਂ ਇਹਦੇ ਕੁੱਲ 100 ਪ੍ਰਸ਼ਨ ਆਉਂਦੇ ਹਨ, ਤੇ ਜੋ ਸਾਡਾ ਮੈਂਟਲ ਅਬਿਲਿਟੀ ਟੈਸਟ ਹੈ ਮੈਟ, ਉਹਦੇ ਵੀ 100 ਪ੍ਰਸ਼ਨ ਆਉਂਦੇ ਹਨ, ਚਾਹੇ ਉਹ ਸਟੇਜ 1 ਦਾ ਪੇਪਰ ਹੈ ਚਾਹੇ ਉਹ ਸਟੇਜ 2 ਦਾ ਪੇਪਰ ਹੈ। ਤਾਂ ਬੱਚਿਓ ਮਾਰਕਿੰਗ ਸਕੀਮ ਕੀ ਹੁੰਦੀ ਆ, ਹਰੇਕ ਕੁਐਸਚਨ ਈਚ ਕੁਐਸਚਨ ਦਾ ਕਿੰਨਾ ਨੰਬਰ ਹੁੰਦੇ ਆ, 1 ਨੰਬਰ ਹੁੰਦਾ, ਦੇਰ ਇਜ ਨੋ ਨੈਗੇਟਿਵ ਮਾਰਕਿੰਗ, ਤਾਂ ਕੋਈ ਨੈਗੇਟਿਵ ਮਾਰਕ ਨਹੀਂ ਹੁੰਦੀ। ਵੀ ਜੇ ਤੁਸੀਂ ਪ੍ਰਸ਼ਨ ਕੋਈ ਗਲਤ ਕਰ ਲਿਆ ਹੈ ਜਾਂ ਨਹੀਂ ਕੀਤਾ ਹੈ, ਛੱਡ ਦਿੱਤਾ ਹੈ, ਤਾਂ ਤੁਹਾਨੂੰ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ। ਜਿੰਨੇ ਪ੍ਰਸ਼ਨਾਂ ਦੇ ਉੱਤਰ ਤੁਸੀਂ ਸਹੀ ਕਰੋਗੇ ਉਹਨੇ ਤੁਹਾਡੇ ਅੰਕ ਬਣ ਜਾਣਗੇ। ਇਹ ਬੱਚੇ ਸਾਨੂੰ ਪੇਪਰ ਦਾ ਪੈਟਰਨ ਸਮਝ ਆ ਗਿਆ ਹੈ। ਹੁਣ ਆਪਾਂ ਅੱਗੇ ਦੇਖਦੇ ਹਾਂ ਵੀ ਇਹਨਾਂ ਪੇਪਰ ਦਾ ਟਾਈਮ ਕਿੰਨਾ ਹੁੰਦਾ ਹੈ, ਠੀਕ ਹੈ, ਕਿਸ ਤਰ੍ਹਾਂ ਪੇਪਰ ਇਹ ਹੁੰਦਾ ਹੈ। ਬੱਚੇ ਜੋ ਟਾਈਮ ਡਿਊਰੇਸ਼ਨ ਹੈ ਤਾਂ ਉਹ 120 ਮਿੰਟ, 120 ਮਿੰਟ ਯਾਨੀ ਕਿ 2 ਆਵਰਸ, 2 ਘੰਟੇ ਹੁੰਦੀ ਹੈ ਪਰ ਬੋਥ ਸਟੇਜ 1 ਐਂਡ 2 ਈਚ ਪੇਪਰ। ਬੱਚੇ ਈਚ ਪੇਪਰ ਯਾਨੀ ਕਿ ਹਰੇਕ ਪੇਪਰ ਜੋ ਸਾਡਾ ਮੈਟ ਹੈ ਉਹਦੇ ਵਾਸਤੇ ਵੀ 2 ਘੰਟੇ ਮਿਲਣੇ ਹਨ, ਜੋ ਸਾਡਾ ਪੇਪਰ ਸੈਟ ਹੈ ਉਹਦੇ ਵਾਸਤੇ ਵੀ ਸਾਨੂੰ 2 ਘੰਟੇ ਯਾਨੀ ਕਿ 120 ਮਿੰਟ ਮਿਲਣੇ ਹਨ। ਟਾਈਪ ਆਫ ਕੁਐਸਚਨ 100 ਮਲਟੀਪਲ ਚੋਇਸ ਕੁਐਸਚਨ ਹੋਣਗੇ ਬੱਚਿਓ, ਮੈਟ ਵਿੱਚ ਵੀ ਤੇ ਸੈਟ ਵਿੱਚ ਵੀ, ਠੀਕ ਹੈ ਬੱਚਿਓ। ਐਗਜ਼ਾਮ ਮੋਡ ਕਿਸ ਤਰ੍ਹਾਂ ਹੁੰਦਾ ਹੈ, ਤਾਂ ਇਹਦੇ ਵਿੱਚ ਸਾਨੂੰ ਇੱਕ OMR ਸ਼ੀਟ ਹੁੰਦੀ ਆ, ਅਸੀਂ OMR ਸ਼ੀਟ ਦੇ ਸਾਡੇ ਕੋਲ ਇਸ ਤਰ੍ਹਾਂ 4 ਆਪਸ਼ਨ ਵਾਲੇ ਬੱਚਿਓ ਹੁੰਦੇ ਹੈ, ਤਾਂ ਇਸ ਤਰ੍ਹਾਂ ਸਾਡੇ ਕੋਲ ਦੇਖਣਾ ਹੁੰਦਾ ਕਿ ਕਿਹੜਾ ਆਂਸਰ ਉਹਦਾ ਸਹੀ ਹੈ, ਜੋ ਬੀ ਆਂਸਰ ਸਹੀ ਹੈ ਤਾਂ ਜੋ ਬੀ ਸਰਕਲ ਉਸਨੂੰ ਡਾਰਕ ਕਰਨਾ ਹੁੰਦਾ ਹੈ। ਟੈਸਟ ਦੀ ਲੈਂਗੁਏਜ ਕੀ ਹੁੰਦੀ ਹੈ ਬੱਚਿਓ, ਤਾਂ ਹਰੇਕ ਸਟੇਟ ਦੇ ਹਿਸਾਬ ਨਾਲ ਲੈਂਗੁਏਜ ਹੁੰਦੀ ਹੈ, ਜਿਸ ਤਰ੍ਹਾਂ ਆਸਾਮੀ, ਬੰਗਲਾ, ਇੰਗਲਿਸ਼, ਲੇਕਿਨ ਸਾਡਾ ਜੋ ਸਟੇਟ ਪੰਜਾਬ ਹੈ, ਠੀਕ ਹੈ, ਤਾਂ ਉਸ ਵਾਸਤੇ ਪੰਜਾਬੀ ਲੈਂਗੁਏਜ ਦੇ ਵਿੱਚ ਵੀ ਪੇਪਰ ਹੁੰਦਾ ਹੈ। ਬੱਚਿਓ ਆਪਾਂ ਅੱਗੇ ਦੇਖਦੇ ਹਾਂ ਇਹਦਾ ਐਗਜ਼ਾਮ ਸਿਲੇਬਸ। ਹੁਣ ਦੇਖੋ ਇਹਦੇ ਵਾਸਤੇ ਇੰਪੋਰਟੈਂਟ ਹੈ ਵੀ ਸਿਲੇਬਸ ਇਸ ਪੇਪਰ ਦਾ ਕੀ ਹੁੰਦਾ ਹੈ। ਦੇਖੋ ਬੱਚਿਓ NCERT ਡਜ ਨਾਟ ਸਪੈਸੀਫਾਈ ਐਨੀ ਪ੍ਰਸਕ੍ਰਾਈਬਡ ਸਿਲੇਬਸ, ਤਾਂ ਇਹਦੇ ਵਾਸਤੇ ਕੋਈ ਜਿਹੜਾ ਸਿਲੇਬਸ ਆ ਬੱਚਿਓ ਫਿਕਸ ਨਹੀਂ ਹੈ, ਠੀਕ ਹੈ। ਇਸ ਗੱਲ ਦਾ ਤੁਸੀਂ ਪੂਰਾ ਧਿਆਨ ਨੋਟ ਕਰਨਾ ਹੈਗਾ ਵੀ ਜਿਹੜਾ ਸਿਲੇਬਸ ਆ ਕੋਈ ਫਿਕਸ ਨਹੀਂ ਹੈਗਾ ਵੀ ਇਸ ਚੈਪਟਰ ਵਿੱਚ ਆਉਣਾ ਜਾਂ ਉਸ ਚੈਪਟਰ ਵਿੱਚੋਂ ਨਹੀਂ ਆਉਣਾ। ਤਾਂ ਇਹਦੇ ਵਾਸਤੇ ਜੋ ਤੁਸੀਂ 9ਵੀਂ ਜਾਂ 10ਵੀਂ 'ਚ ਪੜ੍ਹਿਆ ਹੈ, ਯਾਨੀ ਕਿ ਸਿਲੇਬਸ ਆਫ ਕਲਾਸ 9th, ਸਿਲੇਬਸ ਆਫ ਕਲਾਸ 10th, ਜੋ ਤੁਹਾਡਾ 9ਵੀਂ 10ਵੀਂ ਦੇ ਲੈਵਲ ਹੁੰਦਾ ਹੈ, ਯਾਨੀ ਕਿ ਉਹਨਾਂ ਦਾ ਸਿਲੇਬਸ ਹੈ, ਉਹਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਹਨ। ਯਾਨੀ ਕਿ 6ਵੀਂ ਤੋਂ 10ਵੀਂ ਤੱਕ ਵੀ ਕੁਐਸਚਨ ਪੁੱਛੇ ਜਾ ਸਕਦੇ ਹਨ। ਤਾਂ 10ਵੀਂ ਤੱਕ ਜੋ ਤੁਸੀਂ ਪੜ੍ਹਿਆ ਹੈ, ਜੋ ਵਿਸ਼ੇ ਅਸੀਂ ਪੜ੍ਹੇ ਹਨ, ਜਿਵੇਂ ਸਾਡਾ ਸਾਇੰਸ ਹੈ, ਮੈਥ ਹੈ,
समाज सिक्ख्या है तां उहदा किसी भी क्लास दे विचों कोई भी क्वेश्चन आ सकता है। यानी कि सानू जो हिस्ट्री है या साइंस है या जोग्राफी है वो लगभग सारी सानू इस वास्ते पढ़नी पैंदी है क्योंकि इहदा बच्चे जो लैवल है वो काफ़ी औखा हुंदा है। लेकिन जो मैट पेपर है तो मैट वास्ते कुछ टॉपिक सानू दिते जांदे हन कि मैट जिहड़ा होगा मैंटल एप्टीट्यूड टैसट होगा वो किस प्रकार का होगा वो अगे टॉपिक हैं बच्चों सानू सैट का पता लग गया भी सैट का किहदा हुंदा गा साइंस सोशल साइंस के मैथमैटिक्स जो मैट है मैट के यानी कि मैंटल एबिलिटी टैसट के टॉपिक आते हैं वो आप अगे देखते हाँ। तो बच्चों तुहानू सिलेबस पर पता लग गया होगा भी सिलेबस कोई खास फिक्स नहीं है असं यह नहीं सोचना है भी दसवीं क्लास के चैप्टर हैं सिर्फ उन्होंने चैप्टर के बच्चों जो प्रश्न है वो पूछे जाएंगे नौवीं के भी हो सकते हैं अठवीं के भी हो सकते हैं कोई भी हो सकते हैं यानी कि एक जनरल जहाँ पेपर यह हुंदा है तो जनरल नॉलेज चैक करने लिए। हम बच्चे जो साडा मैट का पेपर हुंदा है तो मैट वास्ते कुछ टॉपिक हैं जिहड़ियां विचों पेपर आता है यानी कि मैंटल एप्टीट्यूड टैसट ये हमेशा वर्बल ते नॉन वर्बल एनालॉगी हुंदी है उसके साडे सीरीज वाले सवाल हुंदे हैं क्लासीफिकेशन कोडिंग डिकोडिंग डिस्टेंस वाले डिटेक्शन वाले ब्लड रिलेशन वाले अल्फाबैट वाले रैंकिंग वाले वेन डायग्राम वाले मैथमेटिकल इक्वेशन वाले। ठीक है बच्चों तो मैंटल एबिलिटी जो ये सवाल सानू वो आते हैं ये होर भी टॉपिक जिवें कैलेंडर टाइम क्लॉक मिसिंग करैक्टर। ठीक है तो इन्ना सारे समझो वर्ड प्रॉब्लम आ गई साढ़े को पेपर कटिंग फोल्डिंग मिसिंग करैक्टर कैलेंडर संबंधित टाइम नाल क्लॉक नाल इस प्रकार के जो प्रश्न बचे वह सानू मैट के बच्चों जो ये सिलेबस है बचे कि वास्ते है मैट जो साडा मैंटल एबिलिटी का टैसट हुंदा है तो लगभग साढ़े 15-16 टॉपिक हैं तो इन्होंने टॉपिकों के आधार पर जो पेपर वो हुंदा है जो सैट हुंदा है वो तुहानू पता लग गया है भी साइंस मैथ ते समाजिक विषय का हुंदा है। बच्चों अगे उ फिर भी दस्या गया भी ये वास्ते कोई जो सिलेबस है वह प्रस्क्राइब नहीं है भी कोई फिक्स सिलेबस ये वास्ते नहीं है। ठीक है एनी डेफिनेट सिलेबस नहीं है किसी भी क्लास का हो सकता है क्वेश्चन ऑफ माइट बी कमिंग फ्रॉम लैवल ऑफ क्लास 9, 10, 10th जो 9 या 10th की साढ़े को बुक्स हैं उन्होंने जो लैवल के प्रश्न के आते हैं। बच्चों असं जेकर स्टेज वन के पेपर की गल करिए भी स्टेज वन का पेपर जो सा SCERT मोहाली द्वारा लिया जाता है वह पैटर्न कहोजा होंगे है असं स्टेज वन वास्ते गल करते हैं बच्चों कल हूँ देखो असं पढ़ लिया भी साइंस होनी है देखो तो साइंस के की भाग होते बच्चों फिजिक्स हो गया कैमिस्ट्री हो गया बायोलॉजी हो गया क्योंकि सानू पता भी जो साडा साइंस आ साइंस सानू किन्ने प्रश्न आने 40 तो उहदे विचों 13 प्रश्न जो फिजिक्स के होंगे 13 प्रश्न कैमिस्ट्री के होंगे 14 प्रश्न बायोलॉजी विचों होंगे जो मैथ है बच्चों मैथ के सानू 20 प्रश्न आते हैं फिर साढ़े को बच्चों साढ़े को SST ठीक है साड़ी सोशल स्टडी आ गई वो हिंदी हिस्टरी होंगी है वो सानू 11 प्रश्न आने हैं जोग्राफी के भी 11 प्रश्न आने हैं इतिहास भूगोल नागरिक शास्त्र अर्थशास्त्र यानी कि इकोनॉमिक्स इस तरह बच्चों की वंड की गई है 11 प्रश्न हिस्टरी के 11 प्रश्न जोग्राफी के 10 प्रश्न सिविक्स के 8 प्रश्न इकोनॉमिक्स के ये साडा जो स्टेज वन का पेपर होंगे है उस बच्चे इस प्रकार के प्रश्न आते हैं फिर स्टेज टू के भी लगभग बच्चों वर्ग के प्रश्न ही जमें जिस तरह यही होंगे हैं थोड़ा बहुत फर्क हो सकता है। हम बच्चों का रिजल्ट यदा प्रोसीजर की होंगे है बच्चों का जो रिजल्ट हैगा वह जो स्टेज वन का होंगे गा जो संबंधित स्टेट की SCERT है जहाँ पंजाब सिक्ख्या विभाग है वो द्वारा यह डिकलेयर किया जाता है तो कि बच्चा टैसट क्वालीफाई करते हैं बच्चों की मैट भी बनती है जो मैट वाले बच्चे उस स्टेज टू का टैसट देंगे दे लेकिन ये घट्टो घट भी नंबर हैं 40% नंबर। ठीक है बच्चों एक तो 40% एक साढ़े को 32% तो जो बच्चे बच्चे जनरल कैटेगरी कैटागरी OBC संबंधित हैं उन्होंने वास्ते 40% इस टैसट नंबर लेने होंगे हैं तो 32% जो बच्चे SC ST या फिजिकल चैलेंज्ड हैं उन्होंने इस टैसट लेने होंगे ये ध्यान रखना पाए बच्चे जो 40% है सानू मैट विचों अलग 40% के सैट विचों अलग दोनों के नंबर मिला के 40% नहीं करने तो ईच पेपर के ईच ऑफ द पेपर मैट या सैट के इंडिविजुअली सानू 40-40 यानी कि साढ़े को दोनों पेपर 100-100 के हैं तो घट्टो घट 40-40 नंबर वाला बच्चा ही क्वालीफाई हुंदा है।
ਜੋ ਬੱਚੇ ਐਸ ਸੀ ਐਸ ਟੀ ਹਨ ਉਹਨਾਂ ਦੇ 32-32 ਹਰੇਕ ਪੇਪਰ ਦੇ ਵਿੱਚ ਨੰਬਰ ਹੋਣੇ ਚਾਹੀਦੇ ਹਨ। ਬੱਚੇ ਜੋ ਰਿਜ਼ਲਟ ਹੈ ਉਹ ਜਨਵਰੀ ਜਾਂ ਮਾਰਚ ਵਿੱਚ ਕਲੀਅਰ ਕੀਤਾ ਜਾਂਦਾ ਹੈ, ਲੇਕਿਨ ਇਸ ਸਾਲ ਕੋਵਿਡ ਕਰਕੇ ਥੋੜ੍ਹਾ ਜਿਹਾ ਇਹ ਟੈਸਟ ਲੇਟ ਹੋ ਸਕਦਾ ਹੈ ਕਿਉਂਕਿ ਅਜਿਹੇ ਦਾ ਨੋਟੀਫਿਕੇਸ਼ਨ ਨਹੀਂ ਆਇਆ। ਉਸ ਤੋਂ ਬਾਅਦ ਜੋ ਸਟੇਜ 2 ਤਾਂ ਬੱਚੇ ਸਟੇਜ 2 ਵਾਸਤੇ ਟੈਸਟ ਕਿਸ ਤਰ੍ਹਾਂ ਹੁੰਦਾ ਹੈ, ਤਾਂ ਜਿਹੜੇ ਬੱਚੇ ਸਟੇਜ 1 ਦਾ ਟੈਸਟ ਕਲੀਅਰ ਕਰ ਲੈਂਦੇ ਹਨ ਤਾਂ ਉਸ ਤੋਂ ਬਾਅਦ ਸਟੇਜ 2 ਦਾ ਟੈਸਟ ਹੁੰਦਾ ਹੈ। ਇਹ ਬੱਚੋ ਮਈ ਮਹੀਨੇ ਵਿੱਚ ਹਰ ਸਾਲ ਮਈ ਮਹੀਨੇ ਵਿੱਚ ਹੁੰਦਾ ਹੈ, ਲੇਕਿਨ ਇਸ ਸਾਲ ਕੋਵਿਡ ਕਰਕੇ ਹਜੇ ਹੋਇਆ ਨਹੀਂ ਹੈ, ਥੋੜ੍ਹਾ ਜਿਹਾ ਪੋਸਟਪੋਨ ਹੈ। ਤਾਂ ਇਹਦੇ ਵਿੱਚੋਂ ਬੇਸਡ ਔਨ ਦਾ ਪਰਫਾਰਮੈਂਸ ਆਫ ਸਟੂਡੈਂਟ, ਤਾਂ ਸਟੇਜ 2 ਦੇ ਵਿੱਚੋਂ 2000 ਬੱਚੇ ਸਕਾਲਰਸ਼ਿਪ ਲਈ ਸਿਲੈਕਟ ਕੀਤੇ ਜਾਂਦੇ ਹਨ। ਬੱਚਿਓ ਨੋਟ ਕਰਨ ਵਾਲਾ ਪੁਆਇੰਟ ਆ, ਪੂਰੇ ਭਾਰਤ ਵਿੱਚੋਂ, ਪੂਰੀ ਇੰਡੀਆ ਦੇ ਵਿੱਚੋਂ 2000 ਜਿਹੜੇ ਸਟੂਡੈਂਟ ਹੈਗੇ ਉਹ ਸਕਾਲਰਸ਼ਿਪ ਲਈ ਸਿਲੈਕਟ ਕੀਤੇ ਜਾਂਦੇ ਹਨ। ਕਿਹੜੇ ਸਟੇਟ 'ਚੋਂ ਕਿੰਨੇ ਸਿਲੈਕਟ ਕੀਤੇ ਜਾਂਦੇ ਹਨ ਉਹ ਆਪਾਂ ਅੱਗੇ ਦੇਖਦੇ ਹਾਂ। ਹੁਣ ਬੱਚੇ ਆਪਾਂ ਇਹਦੇ ਵਿੱਚ ਅੱਗੇ ਸਾਡੇ ਕੋਲ ਅਪੋਇੰਟਮੈਂਟ ਨੋਟ, ਇਹਦੇ ਵਿੱਚ ਇਹ ਵੀ ਆ ਬੱਚਿਓ ਜੋ ਅਸੀਂ ਪੇਪਰ ਤੋਂ ਬਾਅਦ ਜੋ ਕੁਐਸਚਨ ਬੁਕਲੈਟ ਹੁੰਦੀ ਹੈ ਉਹਦੇ ਵਿੱਚ ਉਹ ਤੁਸੀਂ ਆਪ ਘਰੇ ਲਿਆ ਸਕਦੇ ਹੋ, ਠੀਕ ਹੈ। ਇਹ ਅਲਾਉਡ ਹੁੰਦਾ ਹੈ, ਬੁਕਲੈਟਸ ਆਫ ਦਾ ਸਟੂਡੈਂਟ ਆਰ ਅਲਾਉਡ ਟੂ ਟੇਕ ਅਵੇ ਕੁਐਸਚਨ ਬੁਕਲੈਟ, ਤਾਂ ਕੁਐਸਚਨ ਬੁਕਲੈਟ ਤੁਸੀਂ ਆਪਦੇ ਘਰੇ ਲਿਆ ਸਕਦੇ ਹੋ, ਠੀਕ ਹੈ ਬੱਚਿਓ। ਤਾਂ ਇਹਦੇ ਵਿੱਚ ਆਪਾਂ ਨੂੰ ਪਹਿਲਾਂ ਲੇਟ ਨੋਟ ਪੜ੍ਹੀ ਲਿਆ ਐਗਜ਼ਾਮੀਨੇਸ਼ਨ ਦਾ ਵੀ ਉਹ ਕਿਸ ਤਰ੍ਹਾਂ ਹੁੰਦਾ ਹੈ, 9ਵੀਂ 10ਵੀਂ ਦੇ ਜੋ ਆਪਣਾ ਹੁੰਦਾ ਗਾ ਉਹਦੇ ਬੇਸ ਜਿਹੜੇ ਕੁਐਸਚਨ ਆ ਉਹ ਆਉਂਦੇ ਹਨ, ਠੀਕ ਹੈ। ਅੱਗੇ ਆਪਾਂ ਇਹ 'ਚ ਦੇਖਦੇ ਹਾਂ ਬੱਚੇ, ਹੁਣ ਆਪਾਂ ਦੇਖਦੇ ਹਾਂ ਜਿਹੜਾ ਕੋਟਾ ਗਾ ਹਰੇਕ ਸਟੇਟ ਦਾ ਕਿੰਨਾ ਹੈ। ਬੱਚੇ ਸਾਡੇ ਕੋਲ ਡਾਟਾ ਹੈ 2019-20 ਦਾ ਗਾ, ਕਿਉਂਕਿ ਹਰ 3 ਸਾਲ ਬਾਅਦ ਜਿਹੜਾ ਗਾ ਕੋਟਾ ਉਹ ਵੱਖ ਵੱਖ ਰਾਜਾਂ ਦਾ ਫਿਕਸ ਕੀਤਾ ਜਾਂਦਾ ਹੈ ਵੀ ਕਿਸ ਰਾਜ ਦੇ ਕਿਸ ਸਟੇਟ ਦੇ ਜਾਂ ਯੂਟੀ ਦੇ ਕਿੰਨੇ ਬੱਚਿਆਂ ਨੂੰ ਸਕਾਲਰਸ਼ਿਪ ਮਿਲੇਗੀ। ਜਿਸ ਤਰ੍ਹਾਂ ਅੰਡੇਮਾਨ ਨੰਬਰ 20 ਲਿਖਿਆ ਬੱਚਿਓ, ਆਂਧਰਾ ਪ੍ਰਦੇਸ਼ 23 ਲਿਖਿਆ ਗਾ, ਅੱਗੇ ਆਪਾਂ ਦੇਖੀਏ ਹਰਿਆਣਾ 186 ਲਿਖਿਆ ਗਾ, ਠੀਕ ਹੈ। ਇਸ ਤਰ੍ਹਾਂ ਅੱਗੇ ਆਪਾਂ ਪੰਜਾਬ ਦੇਖਦੇ ਹਾਂ ਵੀ ਸਾਡੇ ਪੰਜਾਬ ਦੇ ਕਿੰਨੇ ਸਟੂਡੈਂਟ ਨੂੰ ਜਿਹੜਾ ਹੈਗਾ ਗਾ ਉਹ ਮਿਲਣਾ ਹੈ, ਠੀਕ ਹੈ। ਤਾਂ ਇਹ ਡਾਟਾ ਜਿਹੜਾ ਹੈਗਾ ਬੱਚਿਓ ਇਹ ਕਿਸ ਤਰ੍ਹਾਂ ਜਿਹੜਾ ਕੀਤਾ ਜਾਂਦਾ ਇਹਦੇ ਬਾਰੇ ਆਪਾਂ ਦੇਖਦੇ ਹਾਂ। ਤਾਂ ਕਿੰਨੇ ਬੱਚੇ ਸਾਡੇ 9ਵੀਂ ਜਾਂ 10ਵੀਂ ਕਲਾਸ ਵਿੱਚ ਪੜ੍ਹਦੇ ਹਨ, ਤਾਂ ਉਹਨਾਂ ਨੂੰ ਆਧਾਰ ਮੰਨ ਕੇ ਜਿਹੜਾ ਬੱਚੋ ਇਹ ਜਿਹੜਾ ਕੋਟਾ ਗਾ ਕਿੰਨੇ ਬੱਚਿਆਂ ਨੂੰ ਸਕਾਲਰਸ਼ਿਪ ਮਿਲਣੀ ਹੈ ਇਹ ਫਿਕਸ ਕੀਤਾ ਜਾਂਦਾ ਹੈ। ਦੇਖੋ ਸਾਡਾ ਇਹ ਪੰਜਾਬ ਸਟੇਟ ਹੈ, ਤਾਂ ਪੰਜਾਬ ਸਟੇਟ ਦੇ ਦੇਖੇ ਕਿੰਨੇ ਬਣ ਸਾਡੇ ਕੋਲ 183 ਬੱਚੇ। ਤਾਂ ਬੱਚਿਓ 183 ਬੱਚਿਆਂ ਨੂੰ ਜਿਹੜੀ ਆ ਸਕਾਲਰਸ਼ਿਪ ਸਾਡੇ ਪੰਜਾਬ ਸਟੇਟ ਦੇ ਨੂੰ ਮਿਲਣੀ ਹੈ। ਤਾਂ ਹਰ 3 ਸਾਲ ਬਾਅਦ ਇਹ ਡਾਟਾ ਜਿਹੜਾ ਹੈਗਾ ਬੱਚਿਓ ਜਾਂ ਆਪਾਂ ਕੋਟਾ ਕਹਿ ਦਈਏ ਇਸ ਨੂੰ ਚੇਂਜ ਕੀਤਾ ਜਾਂਦਾ ਗਾ ਵੀ ਕਿੰਨੇ ਬੱਚੇ 9ਵੀਂ 10ਵੀਂ ਵਿੱਚ ਪੜ੍ਹਦੇ ਆ। 9ਵੀਂ 10ਵੀਂ ਵਿੱਚ ਪੜ੍ਹਦੇ ਬੱਚਿਆਂ ਨੂੰ ਆਧਾਰ ਮੰਨ ਕੇ ਉਸ ਸਟੇਟ ਦਾ ਕੋਟਾ ਸਕਾਲਰਸ਼ਿਪ ਲਈ ਫਿਕਸ ਕੀਤਾ ਜਾਂਦਾ ਹੈ, ਤੇ ਹਰ 3 ਸਾਲ ਬਾਅਦ ਜਿਹੜਾ ਇਹ ਕੋਟਾ ਗਾ ਬੱਚੇ ਉਹ ਰਿਵਾਈਜ਼ ਕੀਤਾ ਜਾਂਦਾ ਹੈ। ਇਸ ਕਰਕੇ ਬੱਚੇ ਸਾਨੂੰ ਦੇਖਣਾ ਪਵੇਗਾ ਵੀ ਅਸੀਂ ਇਸ ਟੈਸਟ ਲਈ ਜਿਹੜਾ ਕਿਵੇਂ ਆਪਣੇ ਆਪ ਨੂੰ ਤਿਆਰ ਕਰਨਾ ਹੈ ਤਾਂ ਕਿ ਅਸੀਂ ਇਸ ਟੈਸਟ ਦੇ ਵਿੱਚ ਸਕਾਲਰਸ਼ਿਪ ਪ੍ਰਾਪਤ ਕਰ ਸਕੀਏ। ਬੱਚੇ ਸਾਡੇ ਪੰਜਾਬ ਦੇ ਬੱਚਿਆਂ ਨੂੰ 183 ਬੱਚਿਆਂ ਨੂੰ ਜਿਹੜਾ ਹੈਗਾ ਉਹ ਸਕਾਲਰਸ਼ਿਪ ਮਿਲਣੀ ਹੈ। ਜੋ ਕੋਟਾ ਹੈ ਉਹ ਹਰ 3 ਸਾਲ ਬਾਅਦ ਰਿਵਾਈਜ਼ ਕੀਤਾ ਜਾਂਦਾ ਹੈ। ਇਸ ਲਈ ਬੱਚਿਓ ਇਸ ਟੈਸਟ ਲਈ ਆਪਣੇ ਆਪ ਨੂੰ ਪ੍ਰਪੇਅਰ ਕਰਨਾ ਹੁਣ ਤੋਂ ਹੀ ਸ਼ੁਰੂ ਕਰ ਦਿਓ। ਤਾਂ ਹੁਣ ਬੱਚਿਓ ਆਪਾਂ ਅੱਗੇ ਦੇਖਦੇ ਹਾਂ ਵੀ ਇਸ ਟੈਸਟ ਦੇ ਵਿੱਚ ਹੋਰ ਕੀ ਕੁਝ ਹੈ। ਬੱਚਿਓ ਆਪਾਂ ਦੇਖਦੇ ਹਾਂ ਉਸ ਤੋਂ ਬਾਅਦ ਹੈ ਰਿਜ਼ਰਵੇਸ਼ਨ ਸਕੀਮ, ਕਿਹੜੀ ਕਿਹੜੀ ਕੈਟੀਗਰੀ ਦਾ ਕਿੰਨੇ ਕਿੰਨੇ ਪਰਸੈਂਟ ਜਿਹੜਾ ਕੋਟਾ ਬੱਚੇ ਉਹ ਰਿਜ਼ਰਵ ਹੈ। ਤਾਂ ਬੱਚਿਓ ਇਹਦੇ ਵਿੱਚ ਕੁੱਲ 2000 ਸਟੂਡੈਂਟ ਨੂੰ 2000 ਸਟੂਡੈਂਟਸ ਨੂੰ ਜਿਹੜੀ ਸਕਾਲਰਸ਼ਿਪ ਆ ਉਹ ਦਿੱਤੀ ਜਾਂਦੀ ਹੈ। ਉਹਦੇ ਵਿੱਚ 15% ਕੋਟਾ ਐਸ ਸੀ ਬੱਚਿਆਂ ਲਈ ਰਿਜ਼ਰਵ ਹੈ, 7.5% ਕੋਟਾ ਐਸ ਟੀ ਬੱਚਿਆਂ ਲਈ, 27% ਅਦਰ ਬੈਕਵਰਡ ਕਲਾਸਿਸ ਲਈ, 4% ਮਤਲਬ ਡਿਸਬਿਲਿਟੀ ਲਈ, ਤੇ 10% ਇਕਨੋਮਿਕਲ ਵੀਕਰ ਸੈਕਸ਼ਨ ਦੇ ਵਿਦਿਆਰਥੀਆਂ ਲਈ ਜਿਹੜਾ ਕੋਟਾ ਗਾ ਉਹ ਉਪਲਬਧ ਹੁੰਦਾ ਹੈ। ਤਾਂ ਹੁਣ ਬੱਚੇ ਆਪਾਂ ਦੇਖਦੇ ਹਾਂ ਕਿ ਜਦੋਂ ਤੁਸੀਂ ਇਹ ਟੈਸਟ ਕਲੀਅਰ ਕਰ ਲਿਆ ਤਾਂ ਤੁਹਾਨੂੰ ਕਿੰਨੀ ਸਕਾਲਰਸ਼ਿਪ ਇਹ ਮਿਲੇਗੀ ਅਤੇ ਕਿਹੜੀ ਕਿਹੜੀ ਪੜ੍ਹਾਈ ਲਈ ਜਿਹੜੀ ਸਕਾਲਰਸ਼ਿਪ ਆ ਉਹ ਸਾਨੂੰ ਇਹ ਮਿਲੇਗੀ। ਤਾਂ ਬੱਚੇ ਆਪਾਂ ਦੇਖਦੇ ਹਾਂ ਜਿਹੜੀ ਇਹ ਸਕਾਲਰਸ਼ਿਪ ਆ ਇਹ 11ਵੀਂ ਕਲਾਸ ਤੋਂ ਮਿਲਣੀ ਸ਼ੁਰੂ ਹੋ ਜਾਂਦੀ ਹੈ। ਤਾਂ ਬੱਚੇ ਪਹਿਲਾਂ ਦੇਖਦੇ ਹਾਂ ਅਸੀਂ 11ਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਕਿੰਨੀ ਮਿਲਣੀ ਹੈ। ਦੇਖੋ ਕਲਾਸ 11ਵੀਂ 12ਵੀਂ ਪਲੱਸ 1 ਪਲੱਸ 2 1250 ਰੁਪਏ ਹਰ ਮਹੀਨੇ ਮਿਲਣੇ ਆ। 11ਵੀਂ ਕਲਾਸ ਲਈ ਅਲੱਗ ਮਿਲਣੇ ਆ, ਫਿਰ ਜਦੋਂ ਅਸੀਂ 12ਵੀਂ ਕਲਾਸ 'ਚ ਹੋਗੇ ਉਸ ਲਈ ਅਲੱਗ ਮਿਲਣੇ ਹੈ,
उस तो बाद तुसी अंडर ग्रेजुएशन जिस तरह बीए बीएससी या बीटेक करते हो तां तुहानूं 2000 रुपया हर महीने मिलेगा। उस तो बाद तुसी पोस्ट ग्रेजुएशन करते हो एमए एमएससी करते हो या होर कोर्स करते हो तां फिर भी तां भी तुहानूं जिहड़ा 2000 रुपया हर महीने वो मिलेगा। उस तो बाद तुसी पीएचडी करते हो ठीक है तां पीएचडी दे यूजीसी दे नॉर्म दे अनुसार जिहड़ी तुहानूं स्कॉलरशिप आ हो जिन्ना चिर तुसी पीएचडी करते हो वो तुहानूं जिहड़ी स्कॉलरशिप आ हो मिलती है। इस करके बच्चों देखो जिहड़ा इह टैस्ट आ किन्ना बेनीफिशियली है कि जे असीं टैस्ट क्लीयर कर लैंदे आ तां लगभग साडी जिहड़ी पढ़ाई आ वो अगले आने वाले सालों में वो फ्री वांग हो जाती है। हुण बच्चों आपां देखते हैं इहदे विच होर अगे इस टैस्ट बारे की जानकारी साडे कोल है। तो बच्चों मेनता यही है सारी गल्लां आपां कर लेंगे भी एलिजिबिलिटी की है इसका पैटर्न की है इसका सिलेबस की है ठीक है तो कि क्लास के बच्चे ये टैस्ट आप दे सकते हैं। तो उस तो बाद बच्चों तुसीं ये टैस्ट की जिहड़ी तैयारी है वो किस तरह कर सकते हो ये वास्ते की टिप्स तुहाडे कोल हन की यूज कर सकते हो ये वास्ते बच्चों पहला सानूं जिहड़ा प्लान करना पैंदा है जिस तरह किस तरह प्लानिंग करके जिहड़ा अपने काम नूं वो शुरू करना है। जिहड़े पिछले सालों के पेपर हैं प्रीवियस ईयर के पेपर दे उन्होंने ध्यान नाल देखो ठीक है भी उन्होंने किस प्रकार के प्रश्न आ रहे हैं कि असीं किस उन्होंने जो लैवल आ वो किहो जिहा हुंदा है। उस तो बाद उहदा तुसीं प्रैक्टिस करो बारी बारी प्रैक्टिस करो प्रैक्टिस डेली बेस पर प्रैक्टिस करो आपका शड्यूल बना के भी इस टाइम घंटा अद्धा घंटा असीं इस 2 घंटे लाने हैं तो थोड़ा जो टेस्ट आ वो अपने आप वधिया होगा वो वधिया जी तैयारी आ वो होगी। और बच्चों ये अस की कर सकते हैं अपने आप की जो परफॉर्मेंस आनू असी ट्रैक करना होंगे भी तुम्हें पहला देखा उन्होंने ट्रैक किया भी थोड़ी परफॉर्मेंस किन्नी गई तुम टैस्ट अपने आप दो अपने आप टैस्ट करके देखो अपने आप की नॉलेज चेक करो दूसरे विद्यार्थी आपकी नॉलेज चेक करो यानी कि आपकी परफॉर्मेंस में जो ट्रैक है तुम वो करते रहो। तो बच्चों उम्मीद है तुम्हें जो डिटेल आ एनटीसी की वो पता लग ही होनी है भी एग्जाम डेट कि होंगे क्राइटेरिया की होंगे है एलिजिबिलिटी की होंगी है किमें असी अपलाई करना होंगे है यदि एग्जाम का पैटर्न कहोजा होंगे है सिलेबस की होंगी है किन्नी किन्नी स्कॉलरशिप मिलती है तो सारिया बच्चों गल् क्लीयर होगा। फिर भी तो मन के जो कोई सवाल है तो तुम इस मेल पर मेल करके अपना प्रश्न मैनू भेज सकते हो तो मैं जरूर तुम्हारी मदद करा। बच्चों जी सारी इनफॉर्मेशन दी गई है जानकारी दी गई है जो एनसीईआरटी ब्रोशर जारी किया है 2019 का वो अनुसार तुम्हें यह दी गई है बिल्कुल ऑथेंटिक जानकारी यह दी गई है। तो बच्चों इस चैनल पर बच्चों एनटीएससी या पैह या नैह या अपने होर टेस्ट होंगे पीएसटी हो जिस तरह उन्होंने तैयारी लिए बच्चों का इस तरह के वीडियो जो मटीरियल अपलोड किया जाता है तो तुम इस चैनल में सबसक्राइब करो ता जो तुम आने वाली जानकारी है एनटीएससी के नोटिफिकेशन बारे या कोई होर टेस्ट होंगे अपने पीएसटीसी का या मैथ अलंपियड होंगे है या पैस नैस के टेस्ट हो रहे हैं तो वह जानकारी तुम्हें सब तो पहला मिल सके। तो इस वीडियो में अपने मित्रों नाल जरूर शेयर करो ता जो उन्होंने भी यह जानकारी मिल सके। धन्यवाद।